3-4 दिन तो बारिश बहुत हो रही है ਤੇ ਕੁੱਕੜ ਵਿਚਾਰੇ ਵੀ ਬਾਹਰ ਜਾਣ ਨੂੰ ਦੇਖੋ ਮੈਂ ਅੰਦਰ ਆਇਆ ਵਾਂ ਤੇ ਬਾਹਰ ਜਾਣ ਨੂੰ ਤਰਸਦੇ ਪਏ ਆ। ਹੁਣ ਇਹਨਾਂ ਦੀ ਇੱਕ ਖੁਰਾਕ ਹੀ ਇਦਾਂ ਹੁੰਦੀ ਹੈ ਕਿ ਬਾਹਰ ਘੁੰਮਣਾ ਫਿਰਨਾ ਤੇ ਉਹਦੇ ਨਾਲ ਵੱਧਦੇ ਫੁੱਲਦੇ ਜ਼ਿਆਦਾ ਵਾ। ਹੁਣ ਪਰ ਕੀ ਕਰੀਏ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਅੰਦਰ ਹੀ ਬਾਂਗਾ ਬੂੰਗਾ ਦੇਈ ਜਾ ਰਹੇ ਆ।